तन तन राम दास गुरु, तन तन राम दास गुरु। वाहिगुरु जी का खालसा, वाहिगुरु जी की फतेह। पंजाब दे वख-वख सिविल हस्पतालां विच लंगर दीआं सेवावां चल रहीआं हन। इन्हां विचों इह गढ़ शंकर दा सिविल हस्पताल, जिथे धन गुरु रामदास लंगर सेवा पुर हीरां हुशियारपुर वल्लों इह लंगर सेवा शुरू कीती गई है। धन गुरु रामदास लंगर सेवा दा ए उपराला बड़ा ही सलांघा जोग है। असी आस करदे हां कि लंगर दीआं सेवावां इसे तरह निरंतर चलदीआं रहण। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। असी गुरद्वारा पर हीरां दा हुशियारपुर वालिआं दा बहुत बहुत धन्नवाद करदे हां, जिन्हां दी कृपा दे सदके ये मरीजां वास्ते सेवा लगी आ। ये जिहड़ा लंगर भेजदे आ ये 12 तो 5 चलदा है। इहदे नाल जिहड़े दूर दुराडे तो मरीज आउंदे हन उहनां दी सेहत संभाल वास्ते ये अनाज दी सेवा लगी है लंगर दी। वाहिगुरू उहनां नूं दुगणी राह चौगणी तरक्की बख्शे। जो जिहड़े भी संगत ये लंगर छकदे हन ਅਤੇ ਉਹ ਮਰੀਜ਼ ਤੰਦਰੁਸਤ ਹੋ ਕੇ ਘਰਾਂ ਨੂੰ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਜੀ ਦਾ ਲੰਗਰ ਇੱਥੇ ਦੁਪਹਿਰ ਨੂੰ 12 ਵਜੇ ਤੋਂ ਹਰ ਰੋਜ਼ ਵਰਤਾਇਆ ਜਾਂਦਾ ਹੈ ਅਤੇ ਸ਼ਰਧਾ ਨਾਲ ਹੀ ਇੱਥੇ ਸੇਵਾ ਕੀਤੀ ਜਾਂਦੀ ਹੈ ਅਤੇ ਸਾਰਿਆਂ ਨੂੰ ਚਾਹੀਦਾ ਹੈ ਵੀ ਪ੍ਰੇਮ ਪਿਆਰ ਨਾਲ ਇੱਥੇ ਆਉਣ ਅਤੇ ਲੰਗਰ ਗੁਰੂ ਰਾਮਦਾਸ ਜੀ ਦੇ ਪਵਿੱਤਰ ਲੰਗਰ ਨੂੰ ਖਾਇਆ ਜਾਵੇ ਤਾਂ ਕਿ ਉਹਨਾਂ ਦੀ ਆਤਮਾ ਵੀ ਪਵਿੱਤਰ ਹੋ ਜਾਵੇ। ਹਾਂਜੀ ਬੀਬੀ, ਤੁਸੀਂ ਲੰਗਰ ਖਾਧਾ ਕਿੱਦਾਂ ਲੱਗਾ? ਖਾਧਾ ਬਹੁਤ ਆਨੰਦ ਆਇਆ ਖਾਧੀ ਤੇ। ਕੜੀ ਕਿੱਦਾਂ ਦੀ ਸੀ? ਬਹੁਤ ਸਵਾਦ ਸੀ। ਚਾਵਲ ਬਹੁਤ ਵਧੀਆ ਸੀ। ਰੋਟੀ ਬਹੁਤ ਹੀ ਅੰਦਰ ਸੀ। ਆਨੰਦ ਆਇਆ? ਆਨੰਦ ਆਇਆ। ਅੱਛਾ ਜੀ, ਤੁਸੀਂ ਖਾਧਾ ਲੰਗਰ? ਹਾਂਜੀ ਖਾਧਾ। ਤੁਹਾਨੂੰ ਕਿਉਂ ਬਹੁਤ ਵਧੀਆ ਲੱਗਾ? ਹਾਂਜੀ ਬਹੁਤ ਵਧੀਆ ਲੰਗਰ ਲੱਗਾ। ਬੇਨਤੀ ਕਰੋ ਵੀ ਸਾਰੇ ਲੰਗਰ ਇੱਥੇ ਖਾਇਆ, ਸਾਰੇ ਇੱਥੇ ਖਾਇਆ ਖਾਣ ਨਾ, ਬਹੁਤ ਵਧੀਆ ਲੱਗਾ। ਜੋ ਖਰਚੇ ਤੋਂ ਬਚੋ ਤੇ ਗੁਰੂ ਰਾਮਦਾਸ ਜੀ ਦਾ ਲੰਗਰ ਛਕੋ। ਵਧੀਆ ਕੜੀ, ਵਧੀਆ ਚਾਵਲ, ਵਧੀਆ। ਹਾਂਜੀ ਤੁਹਾਨੂੰ, ਤੁਸੀਂ ਭੈਣ ਜੀ ਖਾਧਾ? ਹਾਂਜੀ ਖਾਧਾ। ਤੁਹਾਨੂੰ ਕਿਹੋ ਜਿਹਾ ਲੱਗਾ? ਹਾਂਜੀ ਵਧੀਆ ਆ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਸੇਵਾ ਸ਼੍ਰੀ ਗੁਰੂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੀਰਾ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਵੱਲੋਂ ਰੋਜ਼ਾਨਾ ਲੰਗਰ ਦੀ ਸੇਵਾ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਭੋਜਨ ਬਣਾਇਆ ਜਾਂਦਾ ਔਰ ਇੱਥੇ ਸਭ ਸੰਗਤਾਂ ਆ ਕੇ ਜਿਹੜੇ ਵੀ ਲੋਕ ਦਵਾਈ ਲੈਣ ਆਉਂਦੇ ਹਨ ਬਹੁਤ ਜ਼ਰੂਰੀ ਆਪਣੀ ਦਵਾਈਆਂ ਦੇ ਨਾਲ ਨਾਲ ਉਹਨਾਂ ਨੂੰ ਇੱਥੇ ਲੰਗਰ ਦੀ ਸੇਵਾ ਮਿਲ ਰਹੀ ਆ ਅਤੇ ਇਸ ਤਰ੍ਹਾਂ ਦੇ ਸਾਰੇ ਇਲਾਕੇ ਦੇ ਲੋਕ ਬਹੁਤ ਖੁਸ਼ ਹੈ ਕਿ ਇਸ ਲੰਗਰ ਸੇਵਾ ਤੋਂ ਆਪਣੇ ਗੁਰੂਆਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਨ ਕਿਉਂਕਿ ਲੰਗਰ ਵੀ ਇਹ ਵਧੀਆ ਕੁਆਲਿਟੀ ਦਾ ਬਣਾ ਕੇ ਦਿੰਦੇ, ਬਹੁਤ ਵਧੀਆ ਇਹ ਲੰਗਰ ਬਣਾਉਂਦੇ ਆ ਅਤੇ ਸੇਵਾ ਕਰਨ ਵਾਲੇ ਜੋ ਵੀ ਮਾਈ ਭਾਈ ਆ ਸਾਡੇ ਸਰਦਾਰ ਸਾਹਿਬ ਇਹ ਵੀ ਬਹੁਤ ਮਨ ਚਿੱਤ ਲਾ ਕੇ ਲੰਗਰ ਦੀ ਸੇਵਾ ਕਰ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਭ ਇਹ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧਸੰਗ ਜੀਓ, ਇਹ ਲੰਗਰ ਜਿਹੜਾ ਬਾਬਾ ਰਾਮਦਾਸ ਸੁਸਾਇਟੀ ਵੱਲੋਂ ਚਲਾਇਆ ਗਿਆ ਆ, ਇਸ ਲੰਗਰ ਦਾ ਆਮ ਜਨਤਾ ਨੂੰ ਬਹੁਤ ਹੀ ਫਾਇਦਾ ਆ ਔਰ ਸਿਵਲ ਹਸਪਤਾਲਾਂ ਦੇ ਵਿੱਚ ਪੰਜਾਬ ਦੇ ਜੋ ਲੰਗਰ ਚੱਲਦਾ ਆ ਪੇਸ਼ੈਂਟ ਆਪਣਾ ਇਲਾਜ ਵੀ ਕਰਾ ਰਹੇ ਆ ਔਰ ਬਣਦੀਆਂ ਸੇਵਾਵਾਂ ਜਿਹੜੀਆਂ ਆ ਇਸ ਲੰਗਰ ਤੋਂ ਚੱਲ ਰਹੀਆਂ ਉਹ ਪ੍ਰਾਪਤ ਹੁੰਦੀਆਂ, ਆਉਂਦੇ ਜਾਂਦੇ ਰਾਹਗੀਰ ਜਿਹੜੇ ਆ ਉਹ ਇੱਥੋਂ ਪ੍ਰਸ਼ਾਦਾ ਛਕਦੇ ਆ ਔਰ ਦੁਪਹਿਰ ਦਾ ਤਾਂ ਇੱਕ ਪਾਸੇ ਰਹਿ ਗਈ ਗੱਲ, ਜੇ ਰਾਤ ਦਾ ਵੀ ਲੰਗਰ ਕਿਸੇ ਨੂੰ ਲੋੜ ਹੋਵੇ ਤਾਂ ਉਹ ਪੈਕ ਕਰਵਾ ਕੇ ਇੱਥੋਂ ਲੈ ਜਾਂਦੇ ਆ ਅਤੇ ਤਾਂ ਜੋ ਇਸ ਲੰਗਰ ਦਾ ਬਹੁਤ ਹੀ ਸਾਰਿਆਂ ਨੂੰ ਲਾਭ ਆ ਕਿਉਂਕਿ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣਾ ਬਹੁਤ ਹੀ ਮੁਸ਼ਕਲ ਆ, ਉਹਨਾਂ ਨੂੰ
ਲੰਗਰ ਇਹ ਟਾਈਮ ਸਿਰ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਗੁਰੂ ਦਾ ਲੰਗਰ ਜਿਹੜਾ ਆ ਵਰਤਾਇਆ ਜਾਂਦਾ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹੜਾ ਮਤਲਬ ਲੰਗਰ ਚੱਲਦਾ ਇੱਥੇ ਹਸਪਤਾਲ 'ਚ ਹੁਸ਼ਿਆਰਪੁਰ ਆਉਂਦੇ ਪੁਰ ਜੀ ਦੇ ਤੋਂ, ਵੀ ਸੋਹਣੀ ਦੇਖਭਾਲ ਇੱਥੇ ਕਰਦੇ ਆ, ਗਰੀਬਾਂ ਨੂੰ ਲੰਗਰ ਵਰਤਾਉਂਦੇ ਵੀ ਆ, ਖਵਾਉਂਦੇ ਵੀ ਆ, ਬਹੁਤ ਹਿਸਾਬ ਨਾਲ ਛਕਾਉਂਦੇ ਆ, ਅਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਤੇ ਸੇਵਾ ਕਰਦੇ ਆ, ਮਰੀਜ਼ਾਂ ਦੀ ਸੇਵਾ ਕਰਦੇ ਆ, ਜਿਹੜੇ ਗਰੀਬ ਆਉਂਦੇ ਵਿਚਾਰੇ ਉਹ ਵੀ ਰੋਟੀ ਖਾਂਦੇ ਆ, ਬੜੇ ਵੀ ਆਉਂਦੇ ਉਹ ਵੀ ਲੰਗਰ ਛਕਦੇ, ਸਾਰੇ ਦੂਰੋਂ ਦੂਰੋਂ ਆਉਂਦੇ ਉਹ ਵੀ ਛਕਦੇ। ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੀਰਾਂ ਹੁਸ਼ਿਆਰਪੁਰ, ਇੱਥੇ ਗੜ ਸ਼ੰਕਰ ਆਉਂਦੇ ਹਨ, ਸੇਵਾ ਕਰਦੇ ਹਨ, ਸਭ ਜੋ ਵੀ ਜੀ ਆਉਂਦਾ ਹੈ ਲੰਗਰ ਛਕਦਾ ਹੈ, ਜਿੰਨਾ ਵੀ ਬਹੁਤ ਸੇਵਾ ਕਰਦੇ ਆ ਉਹਨਾਂ ਨੇ ਬੱਚੇ, ਇਹਨਾਂ ਨੂੰ ਮਹਾਰਾਜ ਤਰੱਕੀਆਂ ਦੇਵੇ, ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।